ਅੱਜ ਕਰਾ ਰਹੇ ਹਾਂ ਜੀ ਬਾਈਕ ਦੀ ਸਰਵਿਸ। ਥੋੜ੍ਹੇ ਕਲੱਚ ਨਾਲ ਦੇ ਢਿੱਲੇ ਜਿਹੇ ਹੋ ਗਏ ਸੀਗੇ, ਬਹੁਤ ਨਰਮ ਤਰੀਕੇ ਨਾਲ ਪੈਣ ਲੱਗ ਗਏ ਸੀਗੇ ਅਤੇ ਉਹਦੀ ਸਰਵਿਸ ਕਰਵਾਉਣ ਅੱਜ ਆਏ ਹਾਂ। ਕਹਿੰਦੇ ਸਰਵਿਸ ਕਰਾਉਣੀ ਪੈਣੀ ਆ, ਕਲੱਚ ਪਲੇਟਾਂ ਨਵੀਆਂ ਪਾਉਣੀਆਂ ਪੈਣੀਆਂ ਅਤੇ ਹੁਣ ਅੱਜ ਅਸੀਂ ਉਹ ਨਵੀਆਂ ਪਵਾਵਾਂਗੇ। ਆਹ ਹੁੰਦੀਆਂ ਨੇ ਵੀਰੋ ਕਲੱਚ ਪਲੇਟਾਂ, ਕਹਿੰਦੇ ਆ ਘਸ ਜਾਂਦੀਆਂ ਨੇ, ਇਹਦੇ ਕਰਕੇ ਇਹਦੇ ਗੇਅਰ ਨਰਮ ਹੋ ਜਾਂਦੇ ਨੇ, ਫਿਰ ਆਪਣੇ ਆਪ ਪੈਣੇ ਸ਼ੁਰੂ ਹੋ ਜਾਂਦੇ ਨੇ। ਸੋ ਆਹ ਕਰਨੀ ਹੁਣ ਆਪਾਂ ਚੇਂਜ, ਸਾਰਾ ਕਲੱਚ ਖੁੱਲਿਆ ਹੋਇਆ, ਸੋ ਆਹ ਪਾਉਣੀਆਂ ਨੇ ਆਪਾਂ ਨਵੀਆਂ। ਇਹਦਾ ਚੈਨ ਕਵਰ ਬਹੁਤ ਖੜਕਦਾ, ਇਹ ਠੀਕ ਕਰਵਾਉਣਾ ਇਹਦਾ। ਤੇ ਜਦੋਂ ਮੋਟਰਸਾਈਕਲ ਚੱਲਦਾ ਉਦੋਂ ਆਵਾਜ਼ ਬਹੁਤ ਕਰਦਾ। ਹਾਂਜੀ, मोटरसाइकिल हो गया जी बिल्कुल ठीक। चैन कवर भी आप ठीक करवा लिया, क्लच प्लेटा भी पवा लिया, तो गंदा वाला हो गया। जो मैंने सर्विस की मतलब काले को हाथ लग गए, आप पहला धवावांगे, लैके चलते हैं सर्विस स्टेशन। ਤੋਂ ਬਾਅਦ ਲੱਗੂਗਾ ਜੀ ਸਾਡੇ ਬਾਈਕ ਦਾ ਨੰਬਰ। ਬਾਈਕ ਦਾ ਨੰਬਰ ਲੱਗ ਗਿਆ।
ਵਧੀਆ ਚੱਲਦਾ ਹੁਣ। ਵਲੌਗ ਕਿੱਦਾਂ ਦਾ ਲੱਗਿਆ? ਅਗਰ ਵਲੌਗ ਚੰਗਾ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ।